ਇੱਕ ਸੱਤਰ ਹੁੰਦੇ ਬਾਅਦ ਇੱਕ ਹੀ ਵਹਿਣ ਹੁਰ ਦੀ ਧੀ ਅਲੀ ਦੀ ਧੀ ਦੇ ਸਾਹਮਣੇ ਮਿੱਟੀ ਤੇ ਬਹਿ ਗਈ ਬੀਬੀ ਰੋ ਕਿਆ ਦੀ ਬਿਰਾ ਦੀ ਧੀ ਮਿੱਟੀ ਤੇ ਨਹੀਂ ਆ ਮੇਰੀ ਝੋਲੀ ਚਬਾਓ ਤੁਸਾਂ ਆਏ ਕੀਤੀ ਏ ਜਦਾਂ ਝੋਲੀ ਦਾ ਨਾ ਆਇਆ ਏ ਅਲੀ ਦੀ ਧੀ ਦੀਆਂ ਅੱਖਾਂ ਵਸ ਪਈਆਂ ਐਨ ਹੋਵੇ ਸ਼ੀ ਆਉਂਦੀ ਹਾਏ ਨਾ ਨਿਕਲੇ ਹੋ ਨਹੀਂ ਸਕਦਾ ਹੋਰ ਦੀਦੀ ਆਤ ਬਣ ਕੇ ਆਦੀ ਏ ਅਲੀ ਦੀਦੀ ਝੋਲੀ ਦਾ ਨਾ ਆਇਆ ਤੁਸਾਂ ਰੁਨੇ ਕਿਉਂ ਬੀਬੀ ਆਦੀ ਏ ਮੇਰੇ ਗੱਲ ਚ ਬਾਈ ਪਾ ਸਰ ਚੁੰਮ ਕੇ ਆਦੀ ਏ ਯਾਦ ਰੱਖੇ ਈ ਕੋ ਆਮ ਝੋਲੀ ਨਾ ਸਮਝੇ ਈ ਝੋਲੀ ਚ ਮੈਂ ਆਉਣ ਮੁਹੰਮਦ ਕਦਾ ਨਹੀਂ ਬਹਾਏ ਮੇਰੇ ਅਕਬਰ ਦੀ ਝੋਲੀ ਏ ਓ ਮੇਰਾ ਨਨ ਦੀਆਂ ਸ਼ਕਲਾਂ ਲਾ ਮੇਰੀ ਝੋਲ ਮਰਹਬਾ ਹੱਥ ਹਿਲ ਤਮਾ ਤਮਾਸ ਤੇ ਬਾਬਾ ਜੀ ਦੁਆ ਸ਼ਾਮਿਲ ਬਾਬਾ ਨਲੈਨ ਅਬਾਸ ਜੀ ਅੱਲਾ ਗਵਾਏ ਝੋਲੀਏ ਚ ਬਹਿ ਗਈ ਆਖਰੀ ਵੈਨ ਇੱਥੇ ਹੀ ਸਲਾਮ ਇੱਜ਼ਤ ਅਲਵੀਰ ਦੇ ਹਵਾਲੇ ਮਿੰਬਰ ਔਰ ਦੀਦੀ ਆਦੀ ਬੀਬੀ ਤੇਰੇ ਭਰਾ ਦਾ ਕਿਆ ਨਾਂ ਹੈ ਬੀਬੀ ਆਦੀ ਮੇਰੇ ਭਰਾ ਦਾ ਨਾਂ ਹੈ ਗਰੀਬ ਹੁਸੈਨ ਬੀਬੀ ਜੇ ਤੇਰੇ ਭਰਾ ਦਾ ਨਾਂ ਹੁਸੈਨ ਵਤ ਨਹੀਂ ਬਚਦਾ ਬੀਬੀ ਆਦੀ ਵਜ੍ਹਾ ਕਿਆ ਹੈ ਆਦੀ ਮੇਰਾ ਬਾਬਾ ਤੇਰੇ ਭਰਾ ਦੇ ਮਰਨ ਦੀ ਅਮਨ ਤਮੰਨੀ ਉਹਦੇ ਮੇਰੇ ਗੱਲ ਚ ਬਾਈ ਪਾਈ ਜਿੰਨਾ ਹੈ ਕੀਤੀ ਹੈ ਆਦੀ ਜਦਾ ਖੈਮੇ ਵੰਜੇ ਸ਼ਾਮਿਲ ਬਾਬਾ ਖੈਮੇ ਆਈ ਉਹਦੇ ਗੱਲ ਚ ਬਾਈ ਪਾ ਕੇ ਆਖੇ ਮਦੀਨੇ ਵਾਲੀ ਬੇਲ ਸਲਾਮ ਦਿੰਦੀ ਹੈ ਆਦੀ ਆਈ ਹਰ ਕੋਈ ਮਾਰੇ ਇੱਕ ਤੂੰ ਨਵਾਰ ਤੂੰ ਸਾਡੀ ਦੁਆ ਦਾ ਰੋਵੇ ਉਹ ਜਦਾ ਨੁਕਸਾਨ ਹੋਏ ਹਰ ਕੋਈ ਮਾਰੇ ਇੱਕ ਤੂੰ ਨਾ ਮਾਰੀ ਥਈ ਸਲਾਮ ਸੁਨੀ ਫਕਤ ਥੱਡਾ ਸਾਬਰ ਮੈਂ ਰਾਜ਼ੀ ਮਾਂ ਦੀ ਝੋਲੀ ਤੁਲਾਏ ਕੇ ਬਾਬਾ ਮੁਹੰਮਦ ਹੁਸੈਨ ਸ਼ਾਹ ਜੀ ਹੁਣ ਤੇ ਮੈਂ ਸਾਹਿਬ ਸੁਣਨ ਲੱਗੇ ਉਹਦੀ ਹਾਏ ਨਾ ਨਿਕਲਿਆ ਮਨ ਫੁਰਾ ਲਿਓ ਮਾਂ ਲਕਸ਼ੀ ਹੋਰ ਮਰਨਾ ਤਾਂ ਕੋਈ ਨਹੀਂ ਇਮਤਿਹਾਨ ਤਮਾ ਚੌਲਾ ਰਹਿ ਮੇਰੇ ਦੁਸ਼ਮਣ ਦੇ ਘਰ ਕਿਉਂ ਗਈਆਂ ਹੋਏ ਅਕਲ ਮਾਰ ਕਿਆ ਦੀਏ ਬਾਬਾ ਤੂੰ ਜ਼ੁਲਮ ਕਰ ਮੈਂ ਵਾਰੇ ਸਦੇ ਨਹੀਂ ਪਹਿਲੇ ਬੈਠੀ ਆਈ ਅਤਲੀਆਂ ਟੇਕ ਕੇ ਉੱਠੀਏ ਸਾਰੇ ਚਰੇ ਤਰਵਾਓ ਕਿਆ ਦੀਏ ਚਾਚਾ ਗਾਜ਼ੀ ਦੀ ਝੜਕਾ ਵਧੀ ਝਲੇ ਦੀ ਆਈ ਲਾਇਆ ਕੁਰਾਨ ਵੈਨ ਨਾਇਲ ਮੁਕੇ ਗਾਜ਼ੀ ਘੋੜਾ ਦੌੜਾਇਆ ਗਾਜ਼ੀ ਦਾ ਚਿਹਰਾ ਸੁਰਖੇ ਜਦਾ ਹੁਰ ਤਦੀਦ ਪਈ ਹੈ ਗਾਜ਼ੀ ਘੋੜੇ ਦੀ ਵਾਗ ਛੋੜ ਦਿੱਤੀ ਹੈ ਤੇ ਰੋ ਰੋ ਕਿਆ ਦਿਨ ਅਜਾ ਨਹੀਂ ਰਜਿਆ ਆਏ ਵੋ ਬੇਦਰਦਾ ਸਾਡੇ ਜੰਗਲੇ ਬਾ ਲੋ ਰੁਲਾਏ ਨੀ ਉਹ ਅਬਾਸ ਤਾ ਹੂਏ ਲੈ ਉਹ ਮਰ ਗਿਆ ਜਦਾ ਵਾਗਦ ਮਰਹਬਾ ਨਹੀਂ ਬਾਬਾ ਜੀ ਆਖਰੀ ਵੈਨ ਦੀ ਇਜਾਜ਼ਤ ਜਿਹੜਾ ਹਲਕੇ ਦਮਾਤਮੀ ਹੱਥ ਚਾਵੇ ਜਿਹੜਾ ਹਲਕੇ ਦਮਾਤਮੀ ਸਾਰੇ ਮਾਤਮੀ ਉਸੇ ਵੈਨ ਤੇ ਸਲਾਮ ਦੇ ਸੋ ਸਾਰੇ ਸਰ ਦਮਾਤਮ ਦਾ ਪੁਰਸਾ ਰੋਵਣਾ ਨੋ ਵੀ ਆ ਘਰ ਨਾ ਛੋੜਿਆ ਘਰ ਤਾਂ ਛੋੜਾ ਹੀ ਰੋਵਣ ਦੀ ਖਾਤਰ ਬਾਬਾ ਜੀ ਤੁਹਾਡੇ ਕਦਮਾਂ ਤੇ ਹੱਥ ਲਾ ਕੇ ਆਖਰੀ ਵੈਨ ਇਹਨੂੰ ਗਾਜ਼ੀ ਘੋੜੇ ਤੇ ਲੱਥਾ ਹੈ ਉਹਨੂੰ ਹੋਰ ਬਾਹਰ ਆਇਆ ਕਦਮ ਚੁੰਮ ਕੇ ਆਦੇ ਮੌਲਾ ਮੈਂ ਮਰਨਾ ਤਨਾ ਮੈਂ ਤਾਂ ਧੀ ਦਾ ਇਮਤਿਹਾਨ ਲਿਆ ਗਾਜ਼ੀ ਯਾਦੈ ਤੈ ਜਿਨਕ ਦਿੱਤੀ ਏ ਜ਼ੈਨਬ ਤੂੰ ਮਸੱਲਾ ਛੋਟ ਗਿਆ ਕਦਮਾਂ ਤੇ ਹੱਥ ਲਾ ਕੇ ਦੇ ਮੈਂ ਮਾਫੀ ਮੰਗਦਾ ਉਹਨਾਂ ਗਲਤੀਆਂ ਦੀ ਜਿਹੜੀਆਂ ਮੈਂ ਮੁਜਰਮ